बिजली दे लश्कारे तू डर लगता है। वाह बिजली दे लश्कारे तू डर लगता है, बिजली दे लश्कारे तू डर लगता है, ओदे मस्त इशारे तू डर लगता है। वाह सबक याद करो। अगला मस्त से और इसे साइंस कहते हैं। अरे एटम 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 नहीं ओ केड़ी, हालांकि मैंने सोचने की जरूरत ही नहीं, सूरज दा गलमा भी फड़ लेना बाजे वेले तार। हां मेरी है गजल आ गई। अस्सलाम वालेकुम जी दोस्तों, उम्मीद है तुसी ठीक ठाक होवोगे। दोस्तों अज साडे नाल मौजूद शहजाद जोया साहब मिंचनाबाद तो, ते इन्हां दे मुतलक दसदा जावां, एक पंजाबी दे बेहतरीन लिखारी, पंजाबी दे उस्ताद, एक बेहतरीन शायर, ते इस तो अलावा पंजाबी दी प्रमोशन वास्ते इन्हां दी बहुत सारी खिदमात आ। इन्हां नाल गलबात करांगे ते नाल नाल ये दसदा जावां कि अज तो 6 महीने 8 महीने बाद तुसीं एक सोशल मीडिया ते पूरी चढ़त देखोगे वीडियोज़ दी सूरत विच। इंशाल्लाह शहजाद जो है एक खूबसूरत आर्टिस्ट, तो हुणे वीडियोज़ बनाना शुरू कीतियां इन्होंने, लेकिन क्या खूबसूरत एक्टिंग ते कमाल दा इन्हां दा स्क्रिप्ट हुंदा है। तो इन्हां नाल गलबात करांगे, नाल अंजम सरोया साहब भी साडे नाल मौजूद आ, ते असीं वेख गए नहीं नहीं ये नाल ही हुंदे आ फिर इस करके चलो। ते हाँ जी शहजाद साहब की हाल आ? हाँ जी अल्लाह का शुक्र है, एक तो थोड़ी बहुत मेहरबानी तुसीं इन्नी मेहमान नवाजी की, मुहब्बत की, फिर दूसरा जिहड़ा तुसीं स्टार वाली गल की है भी स्टार असी नाम ही बनी है लेकिन स्टारा की रोशनी में खड़ोते हैं। ये जरा ना जी पता की है भाजी, स्टार मैं कहना हूं कि ती दो तरह के लोग होंगे, एक तो होंगे ना कि जिन्होंने दुनिया वेखती है यानी कि स्टार होंगे ने उन्होंने वीडियोज़ और दूसरे उंझ लोग होंगे ने जेडे उन्होंने जाके बेली बन जाते हैं, सज्जन बन जाते हैं। हूँ मैं हर बंदा यह कहता कि यार अंजम सरोया तेरा बेली है, नासर ढिलू तेरा बेली है, वकार बिंडर तेरा बेली है, तो मेरे वास्ते तो यही बड़ी वड्डी गल है कि जेडे स्टार ने वह बेली ने, तो असी पहले स्टार है उन्होंने नाल भाई ने अपने। तो बाकी पंजाबी के हवाले सर तुसीं गल की साडे वास्ते मोटीवेशन बड़िया ने, सरोया साहब साढ़े वास्ते मोटीवेशन ने, ढिलों साहब मोटीवेशन ने, इन लोगों दी वीडियोज़ इन लोगों दी साढ़े पंजाबी रहतल बहतल कल्चर वास्ते इन दी जो वीडियोज़ वेखने हैं, तो मेरे अंदर भी है असी दुबई सी ते मैनू सरोया साहब ने ये पहली बारी उन्होंने इनकशाफ होया कि तेरे अंदर यार एक मोटा आर्टिस्ट है, तो इन्होंने कहा जोया साहब तुसी वीडियो बनानियां शुरू करो, तुसी छोटे मोटे स्किट बनाओ, ये जेडे जी मैं 2-4 बनाए ने वो इन्हां दी आशीर्वाद ही है। नहीं जी बड़ा इन्हां करके मैं काम शुरू कीता है और इंशाल्लाह मैं मतलब है कोई मशहूरी दी कोई एडी जरूरत नहीं मेरे ख्याल दे विच कि तुसी आदे आप नूं सैटिस्फाई कीती रखो, अपनी जेड़ा तुहाडा कथारसिस हुंदा रहे यही बड़ी गल है। सो ये तो वड्डे स्टार ने जी, इन्हां नाल खड़ोना साडे वास्ते आजाज़ है, लेकिन सरोया साहब और नासर भाई और इन्होंने सारे की जो मतलब मोटीवेशन सी उदे नाल मैं इंशाल्लाह काम शुरू किया हूँ और कोशिश करांगे कि इन्हां दे लैवल ते नहीं चलो इन्हां दे किसी आसे पासे नहीं जी, बड़ा बेहतरीन इन्हां दे मतलब तुसीं देखोगे ना शहजाद हुसैन जोया सर्च करोगे तो बड़ा ही पुरमजाद बड़ा बामकसद कॉन्टेंट नज़र आएगा। संजीदा डिपार्टमेंट है लेकिन तुसी ये बड़ा मजाइया अंदाज है, थोड़ी वीडियोज़ भी देखियां ओके विच ना जी दो मैनेज कर तुहाडियां दोहां दीयां गल्लां सरोया साहब दी और तुहाडी गल भी जिहड़ी पहली ऑफ द रिकॉर्ड गल हुई, सरोया साहब मैनूं खसूसी तौर ते रोकिया भी तुसी अपना तारीफ किधरे भी प्रोफेसर दा नां करवाया करो। अच्छा अच्छा तुसी किसे पासू प्रोफेसर लगदे नहीं, ठीक है ठीक है जी। ये मतलब है दूसरी तुसी गल कीती सी भी जिंदगी जिंदा दिली दा नां, ते ओ बस ये है कि असी जिंदगी जीण वाले बंदे हैं, गुजारन वाले नहीं है, ते इस वजह तू असी कोशिश हुंदी है कि यार साडी वजह तू किसे दे मुखड़े ते हासा आ जाए, ते इस तू वड्डी इबादत कोई नहीं। ते बाकी संजीदा जदों असी क्लास च हुन्ने ਉਦੋਂ ਮੇਰਾ ਸੰਜੀਦਾ ਰੂਪ ਹੀ ਹੁੰਦਾ ਹੈ ਜੀ, ਫਿਰ ਆਪਣੇ ਕੰਮ ਨਾਲ। ਹਾਂਜੀ ਆਪਣੇ ਕੰਮ ਨਾਲ, ਪ੍ਰੋਫੈਸ਼ਨਲ ਜ਼ਿੰਦਗੀ ਮੇਰੀ ਜਿਹੜੀ ਹੈ ਉਹ ਅਲੱਗ ਹੈ ਔਰ ਇਹਨੂੰ ਕਿਉਂਕਿ ਮੈਂ ਬਤੌਰ ਫਨ ਯੂਜ਼ ਕਰਨਾ
ਤੇ ਉਹ ਮੈਂ ਜ਼ਿੰਦਾ ਦਿਲੀ ਵਾਸਤੇ ਕਹਿੰਦੇ ਕਿ ਆਕਸੀਜਨ ਦਾ ਕੰਮ ਕਰਦੀ ਹੈ ਆਕਸੀਜਨ ਦਾ ਕੰਮ ਕਰਦੀ ਸਰੋਇਆ ਸਾਹਿਬ ਤੇ ਜੋਈਆ ਸਾਹਿਬ ਦੁਬਈ ਦੇ ਟੂਰ ਤੇ ਇਕੱਠੇ ਹੀ ਸੀ ਤੇ ਇਹਨਾਂ ਨੇ ਰੱਜ ਕੇ ਇੰਜੋਏ ਵੀ ਕੀਤਾ ਗੱਪਾਂ ਸ਼ੱਪਾਂ ਆਪਣੀ ਯਾਦਾਂ ਕੇ ਸ਼ੇਅਰ ਰੋਟੀ ਵੀ ਬਹੁਤ ਖਾਧੀ ਰੋਟੀ ਇੰਨੀ ਖਾਧੀ ਕਹਿੰਦੇ ਵੀ ਹੁਣ ਤੱਕ ਜਿੰਨਾ ਗੋਸ਼ਤ ਸਾਰੀ ਜ਼ਿੰਦਗੀ 'ਚ ਨਹੀਂ ਖਾਇਆ ਸੀ ਉੱਥੇ 8-10 ਦਿਨਾਂ 'ਚ ਖਾ ਗਏ ਹਾਂ ਤੇ ਸਰੋਇਆ ਸਾਹਿਬ ਉਹ ਜ਼ਰਾ ਸਫ਼ਰ ਕੈਸਾ ਰਿਹਾ ਕੋਈ ਕੋਈ ਗੱਲਾਂ ਬਾਤਾਂ ਜਿਹੜੀਆਂ ਕੋਈ ਇੰਜੋਏ ਕੀਤਾ ਕੋਈ ਸਾਡੇ ਨਾਲ ਸ਼ੇਅਰ ਕਰੋ ਇਕੱਠਿਆਂ ਦੀ ਜੋਈਆ ਸਾਹਿਬ ਦੀ ਤੁਸੀਂ ਉਹ ਆਈ ਡੀ 'ਤੇ ਜਾ ਜਿਹੜਾ ਪੇਜ ਆ ਨਾ ਇਹਨਾਂ ਦਾ ਉਹਦੇ 'ਤੇ ਜਾ ਕੇ ਦੇਖੋ ਮੈਨੂੰ ਇਹਨਾਂ ਨੇ ਨਚਾਇਆ ਹਾਂਜੀ ਮੈਂ ਤਨਕੀਦ ਵੀ ਬੜੀ ਹੋਈ ਇਹਨਾਂ ਵੀ ਤੁਸੀਂ ਸੰਜੀਦਾ ਆਦਮੀ ਕਿਸਾਨਾਂ ਦੇ ਹੱਕ ਵਾਸਤੇ ਬੋਲ ਰਹੇ ਹੋ ਸ਼ੁਗਰ ਮੇਲੇ ਦੀ ਹੱਦ ਤੱਕ ਬਾਕੀ ਸਲਾਬ ਜਿਹੜਾ ਆਇਆ ਸੀ ਨਾ ਦਰਿਆ ਸਤਲੁਜ ਚ ਮੰਚਨਾਬਾਦ ਦੇ ਇਲਾਕੇ ਚ ਉਹ ਜੋਈਆ ਸਾਹਿਬ ਦਾ ਇਲਾਕਾ ਉੱਥੇ ਅਸੀਂ ਗਏ ਸੀ ਇਹਨਾਂ ਨੇ ਸਾਡੀ ਮਹਿਮਾਨਵਾਜ਼ੀ ਵੀ ਕੀਤੀ ਤੇ ਨਾਲ ਅਸੀਂ ਡਿਊਟੀ ਵੀ ਕਰਦੇ ਰਹੇ ਅੱਲਾਹ ਤਾਲਾ ਕਬੂਲ ਕਰੇ ਤੇ ਉੱਥੇ ਇਹਨਾਂ ਨਾਲ ਮੁਲਾਕਾਤ ਹੋਈ ਤੇ ਅੱਜ ਮੇਰੇ ਵਾਸਤੇ ਬੜਾ ਵੱਡਾ ਦਿਨ ਆ ਕਿ ਸ਼ਹਿਜ਼ਾਦ ਜੋਈਆ ਸਾਹਿਬ ਤੇ ਸ਼ਾਹ ਫਰਨਾਜ਼ ਸਾਹਿਬ ਇਸ ਟਾਈਮ ਸਾਡੇ ਕੈਮਰਾਮੈਨ ਤੇ ਇਹ ਸਾਡੇ ਕੋਲ ਆਏ ਜੀ ਅੱਜ ਮੁਹੱਬਤ ਲੈ ਕੇ ਸਾਡੇ ਵਾਸਤੇ ਆਜ਼ਾਦ ਹੈ ਸਰ ਜੀ ਜੀ ਮੈਂ ਬਸ ਇਹੀ ਕਹਿਣਾ ਸੀ ਵੀ ਤੁਹਾਡਾ ਆਣਾ ਜੀ ਸਿਰ ਮੱਥੇ ਤੇ ਬਹੁਤ ਸ਼ੁਕਰੀਆ ਸਰ ਉੱਥੋਂ ਦੋਸਤੀ ਦਾ ਆਗਾਜ਼ ਹੋਇਆ ਉਹ ਕਹਿੰਦੇ ਕਿ ਅਸਲਾਂ ਨਾਲ ਜੇ ਲਾਈ ਹੋਵੇ ਨਸਲਾਂ ਤਿੱਕਰ ਯਾਰੀ ਜਾਂਦੀ ਤੇ ਕਿਸ ਤਰ੍ਹਾਂ ਇਸ਼ਕ ਕੁਮਾਰੀ ਜਾਂਦੀ ਉੱਕੀ ਛਾਲ ਨਹੀਂ ਮਾਰੀ ਜਾਂਦੀ ਅਸਲਾਂ ਨਾਲ ਜੇ ਲਾਈ ਹੋਵੇ ਨਸਲਾਂ ਤਿੱਕਰ ਯਾਰੀ ਜਾਂਦੀ ਜੋਈਆ ਸਾਹਿਬ ਸ਼ਾਇਰੀ ਤੋਂ ਯਾਦ ਆਇਆ ਤੁਸੀਂ ਸ਼ਾਇਰੀ ਬੜੀ ਖੂਬਸੂਰਤ ਪਿਆਰੀ ਕਰਦੇ ਆ ਅਸੀਂ ਚਾਹਾਂਗੇ ਕਿ ਸਾਡੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਜ਼ਰਾ ਖੂਬਸੂਰਤ ਸ਼ਾਰ ਚੰਦ ਸੁਣਾਓ ਜੀ ਮੈਂ ਇੱਕ ਗਜ਼ਲ ਮਾਂ ਬੋਲੀ ਦੇ ਹਵਾਲੇ ਨਾਲ ਵੀ ਇਸ ਵਿੱਚ ਇੱਕ ਸ਼ੇਰ ਹੈ ਜੀ ਜੀ ਤੇ ਉਹ ਕਿਉਂਕਿ ਮਾਂ ਬੋਲੀ ਦੇ ਸੇਵਕ ਖੜੋਤੇ ਨੇ ਤੇ ਫਿਰ ਇਹ ਹੀ ਬਣਦੀ ਹੈ ਕਿ ਕੰਧਾਂ ਵਿੱਚੋਂ ਰਾਹ ਕੱਢਾਂਗਾ ਕੰਧਾਂ ਵਿੱਚੋਂ ਰਾਹ ਕੱਢਾਂਗਾ ਮੈਂ ਪੱਥਰਾਂ 'ਚੋਂ ਸਾਹ ਕੱਢਾਂਗਾ ਕੰਧਾਂ ਵਿੱਚੋਂ ਰਾਹ ਕੱਢਾਂਗਾ ਮੈਂ ਪੱਥਰਾਂ 'ਚੋਂ ਸਾਹ ਕੱਢਾਂਗਾ ਨਹੀਂ ਵਾਰੇ ਇਹ ਸ਼ਾਈਆਂ ਛੂਈਆਂ ਸਾਰੇ ਆਲੀ ਜਾ ਕੱਢਾਂਗਾ ਹਾਏ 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 ਨਹੀਂ ਵਾਰੇ ਸ਼ਾਈਆਂ ਛੂਈਆਂ ਸਾਰੇ ਆਲੀ ਜਾ ਕੱਢਾਂਗਾ ਤੇ ਕੋਇਲ ਦੀ ਕੂ ਕੂ ਦੇ ਸਦਕੇ ਕੋਇਲ ਦੀ ਕੂ ਕੂ ਦੇ ਸਦਕੇ ਜੰਗਲ ਵਿੱਚੋਂ ਠਾ ਕੱਢਾਂਗਾ ਕੋਇਲ ਦੀ ਕੂ ਕੂ ਦੇ ਸਦਕੇ ਜੰਗਲ ਵਿੱਚੋਂ ਠਾ ਕੱਢਾਂਗਾ ਤੇ ਤੇਰੇ ਮੁੱਖ ਦੀ ਲਾਲੀ ਵਿੱਚੋਂ ਮਿਹਰਬਾਨੀ ਤੇਰੇ ਮੁੱਖ ਦੀ ਲਾਲੀ ਵਿੱਚੋਂ ਸੂਰਜ ਦੀ ਤਨਖਾਹ ਕੱਢਾਂਗਾ ਤੇਰੇ ਮੁੱਖ ਦੀ ਲਾਲੀ ਵਿੱਚੋਂ ਸੂਰਜ ਦੀ ਤਨਖਾਹ ਕੱਢਾਂਗਾ ਤੇ ਮਾਂ ਬੋਲੀ ਦੇ ਗਲ ਚੋਂ ਜੋਈਆ ਬੇਕਦਰੀ ਦਾ ਫਾ ਕੱਢਾਂਗਾ ਮਾਂ ਬੋਲੀ ਦੇ ਗਲ ਚੋਂ ਜੋਈਆ ਬੇਕਦਰੀ ਦਾ ਫਾ ਕੱਢਾਂਗਾ ਬੜੀ ਵੱਡੀ ਗੱਲ ਕੀਤੀ ਅੱਛਾ ਇੱਕ ਨਾ ਤੁਸੀਂ ਉੱਥੇ ਜਦੋਂ ਬੈਠੇ ਸੀ ਬੈਠਕ ਕੀਤੀ ਸੀ ਚਾਹ ਪੀਂਦਿਆਂ ਇਹਨਾਂ ਨੇ ਇੱਕ ਸ਼ਾਇਰੀ ਸੁਣਾਈ ਸੀ ਗਜ਼ਲ ਸੀ ਜਾਂ ਨਜ਼ਮ ਸੀ ਉਹ ਤੁਹਾਡੇ ਹੁਣ ਹੈ ਜ਼ਿਹਨ 'ਚ ਕਦੇ ਜੀ ਉਹ ਮੈਂ ਗੱਲ ਪੈ ਜਾਂਦਾ ਜੰਮਿਆ ਕਾਕਾ ਨਹੀਂ ਜੀ ਉਹ ਹੋਰ ਸੀ ਕਿ ਕਦੇ ਮੈਂ ਗੱਲ ਪੈ ਜਾਂਦਾ ਵਾ ਇੰਜ ਕਰਕੇ ਕੋਈ ਸੀਗੀ ਹਾਂ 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 ਹੈ ਸੀ ਨਾ ਕੋਈ ਇਸ ਤਰ੍ਹਾਂ ਦੀ ਅੱਛਾ ਮੈਂ ਉਹ ਸੁਣਾ ਦੇਣਾ ਜੀ ਜੀ ਸੁਣਾਓ ਜੀ ਉਹ ਤੁਸੀਂ ਕਿਹੜਾ ਸ਼ੇਰ ਆਖਿਆ ਜੀ ਕਦੇ ਮੈਂ ਗੱਲ ਪੈ ਜਾਂਦਾ ਹਾਂ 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 ਹੁਣ ਮੇਰੇ ਜ਼ਿਹਨ ਵਿੱਚ ਪਹਿਲਾ ਸ਼ੇਰ ਆ ਲਵੇ ਸਬਕ ਯਾਦ ਯਾਰ ਤੁਸੀਂ ਚਾਹ ਪੀ ਰਹੇ ਸੀ ਚਿੱਤਰਕਾਰ ਸਾਹਿਬ ਵੀ ਬੈਠੇ ਸੀ ਤੁਸੀਂ ਕਿਹਾ ਵੀ ਸ਼ਾਇਰੀ ਸੁਣਾ ਇਹਨਾਂ ਨੇ ਫਿਰ ਸੁਣਾਈ ਹੈ ਸ਼ੁਗਲ ਚ ਲੇਕਿਨ ਉਹ ਕਮਾਲ ਹੀ ਕਰਦੀ ਉਹ ਪੰਜਾਬੀ ਹੋਟਲ ਤੇ ਬਹਿ ਕੇ ਜਿਹੜੀ ਸੁਣਾਈ ਸੀ ਹਾਂ ਚਾਹ ਤੇ ਤੁਸੀਂ ਬੈਠੇ ਸੀ ਹਾਲਾਂਕਿ ਮੈਨੂੰ ਸੋਚਣ ਦੀ ਜ਼ਰੂਰਤ ਹੀ ਨਹੀਂ ਸੂਰਜ ਦਾ ਗਲਮਾ ਵੀ ਫੜ ਲੈਣਾ ਬਾਜ਼ੇ ਵੇਲੇ ਤਾਰ ਹਾਂ ਮੇਰੀ ਗਜ਼ਲ ਬਿਜਲੀ ਦੇ ਲਸ਼ਕਾਰੇ ਤੋਂ ਡਰ ਲੱਗਦਾ ਵਾਹ ਬਿਜਲੀ ਦੇ ਲਸ਼ਕਾਰੇ ਤੋਂ ਡਰ ਲੱਗਦਾ ਬਿਜਲੀ ਦੇ ਲਸ਼ਕਾਰੇ ਤੋਂ ਡਰ ਲੱਗਦਾ ਹੈ ਉਹਦੇ ਮਸਤ ਇਸ਼ਾਰੇ ਤੋਂ ਡਰ ਲੱਗਦਾ ਵਾਹ ਵਾਹ ਕਦੀ ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਂਦਾ ਕਦੀ ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਂਦਾ ਕਦੀ ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਂਦਾ ਬਾਜ਼ੇ ਵੇਲੇ ਤਾਰੇ ਤੂੰ ਡਰ ਹਾਏ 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 ਕੀ ਬਾਤ ਹੈ ਜੀ ਬੜੀ ਗੱਲ ਤੇ ਜਿਹੜਾ ਇਸ਼ਕ ਚਨਾਏ ਚ ਟੁੱਬੀ ਮਾਰ ਲਵੇ
ਉਹਨੂੰ ਫਿਰ ਕਿਨਾਰੇ ਤੋਂ ਡਰ ਲੱਗਦਾ। ਇਹ ਮੌਲਾ ਅਲੀ ਦਾ ਕੌਲ ਹੈ, ਸ਼ੇਰ ਤਸ਼ਰੀਹ ਸਮਝ ਲਓ ਜਾਂ ਉਹੀ ਹੋਈ ਹੈ ਕਿ ਜਿਹਦਾ ਚਾਰੇ ਪਾਸੇ ਚਾਰਾ ਚੱਲਦਾ ਨਹੀਂ। ਚੇ ਦੀ ਤਕਰਾਰ ਵੀ ਨਾਲ ਚੈੱਕ ਕਰੋ, ਜਿਹਦਾ ਚਾਰੇ ਪਾਸੇ ਚਾਰਾ ਚੱਲਦਾ ਨਹੀਂ। ਮੈਨੂੰ ਉਸ ਵਿਚਾਰੇ ਤੋਂ ਡਰ ਲੱਗਦਾ। ਮੁੰਦਰੀ ਤੇ ਇੱਕ ਨਾਂ ਲਿਖਵਾਇਆ ਸੀ ਸ਼ਹਿਜ਼ਾਦ, ਹਾਲੇ ਤੱਕ ਸੁਨਿਆਰੇ ਤੋਂ ਡਰ ਖੁਸ਼ਗਵਾਰ ਮਹਿਫਲ ਹੋ ਰਹੀ ਆ। ਇੱਕ ਤੋਂ ਵੱਧ ਇੱਕ ਗੱਲ ਤੇ ਅੱਲਾ ਪਾਕ ਇਸੇ ਤਰ੍ਹਾਂ ਹੱਸਦਾ ਮੁਸਕਰਾਉਂਦਾ ਖੁਸ਼ ਰੱਖੇ, ਆਬਾਦ ਰੱਖੇ। ਬੜੀ ਮਿਹਰਬਾਨੀ, ਅੱਲਾ ਹਾਫਿਜ਼।